अच्छा आई बढ़ोगे, चलो देख लियो किथे देखना तुसी। हां गवंडी है मुंडा हो बिंदर। अच्छा बिंदर हो। हां ओनु सबरे नु थोड़ी जी आदत है, ए चुगली जे पई है। ए सुख अब्बा चाचा ना ओ टेड़ी का भाई। चल कोई नहीं देख लांगे। ओ चाचा तेनु पता ना हैगा अपनी सुए दी बारी वड लेंदे ने ओ। हां भाई की बोलदा सी गल तू? प्रॉपर ए हो भाई, क्यों गाला तू गड्डियां च फोन? सुख पहुंच गए मोटर ते, पानी पूनी देखिए सूए दा किधर नू चलदा है। ओ पानी तां यार अपने चलदा ही नहीं हैगा, ओ पानी दा गवांडी बड्डी बैठे ने। मैं लाउणा इधर नू नक्का। नक्का तां लग गया, चल इधर फसलवाड़ी देखदे आं। दवाई दवुई भी पाउण वाली होगी ते देखदे आ। जीरी दा वधिया लगदी है, एक दो दिन च रेह पाउणे आ। आ माड़ा मोटा गवांडियां ते भी मैनूं लगदा है सौ कसना पऊगा, बाली सिर चढ़े पए ने। जद जी करदा पानी वढ लैंदे ने आके। इहनूं लाउणा पऊ गवांडी नूं फूणे, सिरी सिर चढ़ी जांदे ने। जिन्ना इहनां नूं कुछ कहिंदे नहीं उन्ने सिर चढ़ी जांदे ने पतंदर। इहनूं लाउणा मैं अज्ज तरनजे नूं फोन कड़ा, रोज ही इत्थे पानी वढ लैंदा आ के। चक ला रिंग, चकली चकली चकली। हैलो। हाँ किद्दां सुखचैन? मैं तां ठीक हाँ यार, थोड़ी हद मचाई पई आ यार। गल आ यार, कोई तुसीं रोज साडी थूए दी पानी दी बारी वढ लैंदे हो यार? 15 मिंट रहिंदे ते अजे पानी दी बारी दे। मैं यार घरों टाइम देख के आया, अस तां ही वड्डांगे यार पानी। सानू आपदी फसल नहीं देखनी हैगी। अजे कर ला तू जो करना यार, अस तां ही वड्डांगे। हाँ अच्छा अही वड्डोंगे यार, मिल ली तू जिथे मिलना हो। ठीक है देख लाँगे, पंचायत चा जी। ठीक आ चलो देख लियो कितने देखना तुसीं, थोड़ा यार रोज दई जब्बा। चल देख लिया कितने मिलना, चल अजी मिलनी पंचायत ची मिलनी। हाँ ठीक आ, कटदा फोन मैं हुण। बाली यार दुखी करिया पिया तुसीं तां। चल ठीक आ, चंगा ओके। यार किधरों यार ऐसे जे बंदे पले पाए पे ने गवांडी, ऐसे जे ना गवांडी भी नहीं चाहिए है कि साले पानी बढ़ लेंदे ने। तंदर ने दुखी करया पिया। चल इन्हू ना कहता फोन करके, चल देखी जाऊगी ये नाल। चल आप चलते हैं, और चाचे नू कहने जाके, वो मुंडा चाचा उधर हरा भी बढ़ता है। तो आ बाकी यार तार भी नगी पिया मोटर वाली, इन्हू टाकदे आ कलू डूंगी दबदे आ। चोरा चूरों का की पता, नशे पत्ते वाले बाले फिरते ने, पहला भी इन केबल ला के लै गए यार। परले मोटर ते स्टार फार्म ला के लै गए जी पतंदर। हूँ तेनू की घेसू लग गया, मैं पहले ही दुखी कर गांडिया का मोटरसाइकिल। चाचे का रेड़ा उरी खड़ा है, मैनूं लगदा चाचा इत्थे ही होगा। चाचा समझदार लगदा, चाचे नूं कहना मैं यार गवांडी दुखी करदे ने, चाचा कड्डू कोई हल इह गल दा। चल चाचे लवे चलदा मैं। ओ भाई चाचा की हाल आ? ठीक है सुख है, हो किवें गर्मी च फिरना? ओ चाचा मैं ता ठीक हाँ यार, वो अपने गवांडी नहीं ठीक है कि अपना रोज पानी वट लेंदे ने सूई दी वारी दा। केड़े अपने हो तरन के? हाँ चाचा। अच्छा इहदे नूं सारे नूं आदत है थोड़ी जी? ओ चाचा यार मेरा खून भखिया पिया, हुण मैं ता जी करदा मैं इक अद्धे नूं वट दूं उहनां दे। नहीं सुखे मेरी सुण गल, इन्ना गर्म नहीं होइंदा हुंदा। अच्छा चाचा तेरा नवां खून है, उहनां नूं तां पहलां तुसीं ही करदे रहे, तुसीं जवाक जवाक लड़ पोंगे ते इह गल्लां ठीक नहीं। उहदे नाल फोन ते गालों गाल ही हो गया। अच्छा हाँ
ਮੈਂ ਕਹਿੰਦਾ ਕਿੱਥੇ ਮਿਲੋਗਾ ਮਿਲਨੀ ਮੈਂ ਕਿਹਾ ਮਿਲਾਂਗੇ ਨਹੀਂ ਨਹੀਂ ਤੂੰ ਮੇਰੀ ਸੁਣ ਗੱਲ ਕਰਮ ਨਾ ਹੋ ਆ ਜਾ ਪਾਣੀ ਪੀਨੇ ਨਾਲੇ ਮੈਂ ਤੈਨੂੰ ਗੱਲ ਸਮਝਾਉਣਾ ਅੱਛਾ ਅੱਛਾ ਆਹੋ ਆ ਜਾ ਇਹਨਾਂ ਦੀ ਭਖੀ ਨਾ ਹੁੰਦਾ ਕਿਦਾਂ ਬੈਂਕ ਦਾ ਸਖੂ ਗਰਮੀ ਜ਼ਿਆਦੇ ਆ ਮੱਲਾ ਹਾਂ ਇਹ ਤੇ ਹੈਗੇ ਗਰਮੀ ਤੁਸੀਂ ਤਾਂ ਭੁੱਖ ਜਾਂਦੇ ਹੋ ਨਾ ਨਿਆਣੇ ਹੋ ਤੁਸੀਂ ਤੁਹਾਨੂੰ ਇੰਨਾ ਪਤਾ ਨਹੀਂ ਹੈ ਜੀ ਅੱਛਾ ਅੱਛਾ ਤੂੰ ਪਾਣੀ ਪੀ ਆ ਜਾ ਤੂੰ ਬੈਠ ਤੂੰ ਗੱਲ ਤੈਨੂੰ ਸਮਝਾਉਣਾ ਮੈਂ ਆ ਜਾ ਸੁੱਖੇ ਬੈਠ ਜਾ ਤੈਨੂੰ ਮੈਂ ਸਮਝਾਉਣਾ ਗੱਲ ਤੁਸੀਂ ਇੱਥੇ ਲੜਾਈ ਕਰਨ ਤੇਰਾ ਨਵਾਂ ਖੂਨ ਤੁਸੀਂ ਲੜਤੇ ਹਾਂ ਅੱਛਾ ਲੜਕੇ ਪੰਚਾਇਤ ਚ ਵਗ ਗਈ ਹਾਂ ਅੱਛਾ ਫਿਰ ਉੱਥੇ ਨਾ ਨਿਬੜੀ ਫਿਰ ਤੁਹਾਨੂੰ ਥਾਣੇ ਜਾਣਾ ਪਊ ਜਾਣਾ ਪਊ ਅੱਛਾ ਉਹ ਤਾਂ ਫਿਰ ਨਾ ਨਿਬੜੀ ਫਿਰ ਤੁਹਾਨੂੰ ਕੋਰਟ ਕਚਹਿਰੀ ਵੀ ਜਾਣਾ ਪਊ ਜਾਣਾ ਪਊ ਅੱਛਾ ਇੱਕ ਨਾ ਦਿਨ ਜੇਲ੍ਹ ਹੋ ਜੂ ਉੱਥੇ ਬੈਠੇ ਰਹੋ ਹਾਣੀ ਤਾਂ ਉਹੀ ਆਵਾਂ ਆਪਣੇ ਕੋਲੇ ਪਤੰਦਰਾ ਇਹ ਵੀ ਗੱਲ ਅੱਛਾ ਤੇਰੀ ਸੋਚਣ ਵਾਲੀ ਹੈ ਯਾਰ ਨਹੀਂ ਤਾਂ ਕਿਉਂ ਨਹੀਂ ਮੇਰੀ ਗੱਲ ਆਹ ਗੱਲ ਨਾ ਅੱਛਾ ਮੈਂ ਸੋਚੀ ਹੋਣੀ ਹੈਗੀ ਤੂੰ ਇਹ ਕੰਮਾਂ ਤੋਂ ਬਾਅਦ ਆ ਜਾ ਮੇਰੀ ਗੱਲ ਮੰਨ ਲੈ ਚੁੱਪ ਕਰਕੇ ਆਪਣੇ ਘਰ ਨੂੰ ਵਗ ਜਾ ਪਾਣੀ ਬਥੇਰਾ ਅੱਛਾ ਅੱਛਾ ਟੈਨਸ਼ਨ ਨਾ ਇਹ ਗੱਲ ਸਮਝ ਲੱਗ ਗਈ ਚਾਚਾ ਇਹ ਲੋਕਾਂ ਦੀ ਮਗਰ ਨਾ ਲੱਗੇ ਇਹ ਤਾਂ ਭੜਕਾਉਂਦੇ ਹੁੰਦੇ ਬਿੰਦਰ ਦਾ ਕੀ ਜਾਊ ਬਿੰਦਰ ਦਾ ਇਹੀ ਕੰਮ ਵਾਲਾ ਹੈ ਚਾ ਠੀਕ ਹੈ ਕਿਤੇ ਉੱਠ ਕੇ ਸਾਰੀ ਦਿਹਾੜੀ ਉਹਦੇ ਕੋਲ ਇਹੀ ਕੰਮ ਹੈ ਬਹੁਤ ਬਹੁਤ ਧੰਨਵਾਦ ਚਾਚਾ ਤੈ ਮੈਨੂੰ ਇਹ ਗੱਲ ਸਮਝਾਤੀ ਇਹ ਐਵੇਂ ਇੱਕ ਅੱਧਾ ਮੈਂ ਤੋਂ ਵੱਡਿਆ ਜਾਂਦਾ ਨਾ ਨਾ ਇਹ ਨਹੀਂ ਮਤਲਬ ਕੰਮ ਕਰਨਾ ਚਾ ਠੀਕ ਹੈ ਚਾਚਾ ਚੱਲਦਾ ਫਿਰ ਮੈਂ ਤਾਂ ਚੰਗਾ ਚੱਲ ਕੋਈ ਨੀ ਦੇਖ ਲਾਂਗੇ ਜੇ ਔਖੇ ਭਰੇ ਹੋਏ ਆਪਾਂ ਚੱਕ ਲਾਂਗੇ ਫੱਟੇ ਕਰ ਦੂੰਗਾ ਤੈਨੂੰ ਫੋਨ ਆਪਾਂ ਚੱਕ ਲਾਂਗੇ ਫੱਟੇ ਠੀਕ ਆ ਬਈ ਚੱਲ ਕੋਈ ਨੀ ਦੇਖ ਲਾਂਗੇ ਹੋਰ ਚਾਹ ਪਾਣੀ ਨਾ ਬਸ ਬਈ ਧੰਨਵਾਦ ਠੀਕ ਹੈ ਠੀਕ ਹਾਂ ਵਾ ਮੈਨੂੰ ਫੋਨ ਕਰ ਦੀ ਗੇਰਾ ਠੀਕ ਹੈ ਠੀਕ ਹੈ ਓਕੇ ਬਈ ਦੇਖ ਲਾ ਸਿਆਣੇ ਬੰਦੇ ਦੀ ਗੱਲ ਸਿਆਣੀ ਹੁੰਦੀ ਆ ਕੱਲ ਚਾਚੇ ਨੇ ਸਮਝਾਇਆ ਸੀ ਲੋਕ ਤਾਂ ਉਂਗਲੀ ਲਾਉਣ ਵਾਲੇ ਹੁੰਦੇ ਨੇ ਆ ਦੇਖ ਲਾ ਕਿਵੇਂ ਉਂਗਲੀ ਲਾ ਕੇ ਗਿਆ ਹੁਣ ਇਹਨੂੰ ਕੀ ਲੱਗਦਾ ਮੈਂ ਇਹਦੀ ਗੱਲ ਮੰਨ ਲੂੰਗਾ ਕਦੇ ਇਹ ਬਿੰਦਰ ਦਾ ਕੰਮ ਇਹੀ ਆ ਲੋਕਾਂ ਦੇ ਘਰ ਪੱਟਣਾ ਹੁਣ ਮੈਂ ਇਹਦੇ ਪਿੱਛੇ ਲੱਗ ਕੇ ਦੱਸ ਮੈਂ ਆਪਦਾ ਘਰ ਪੱਟ ਲੂੰਗਾ ਮੈਂ ਵੀ ਸਮਝਦਾਰ ਆਖਰ ਨੂੰ ਚੱਲ ਕੋਈ ਨਹੀਂ ਇਹਦੇ ਨਾਲ ਦੇਖਾਂਗੇ ਕਦੇ ਇਹਦੇ ਨਾਲ ਵੀ ਆਪਾਂ ਤਾਂ ਉਂਗਲੀ ਲਾਉਣੀ ਦੀ ਲਾਤੀ ਦੇਖ ਰਹੇ ਹੁਣ ਜੱਟਾਂ ਦੇ ਸਿੰਘ ਫਸਦੇ ਇੱਥੇ ਕਿਹਨੇ ਆਉਣਾ ਕਿਹਨੇ ਜਾਣਾ ਸੁੱਖ ਮੈਨੂੰ ਤੇਰੇ ਜੱਗੇ ਚਾਚੇ ਤੋਂ ਪਤਾ ਲੱਗਿਆ ਸੀ ਕੱਲ੍ਹ ਤਰਨ ਉਹਨਾਂ ਨਾਲ ਕੋਈ ਗੱਲਬਾਤ ਹੋ ਗਈ ਫੋਨ 'ਤੇ ਗੱਲ ਮੰਗਾਲੀ ਹੋ ਗਈ ਤੁਸੀਂ ਕੀ ਗੱਲ ਹੋ ਗਈ ਸੀ ਉਹ ਚਾਚਾ ਤੈਨੂੰ ਪਤਾ ਨਾ ਹੈਗਾ ਆਪਣੀ ਸੂਏ ਦੀ ਵਾਰੀ ਵੱਢ ਲੈਂਦੇ ਨੇ ਉਹ ਬੰਦੇ ਵਧੀਆ ਨਹੀਂ ਹੈਗੇ ਯਾਰ ਉਹ ਤਾਂ ਹੈਗੇ ਆ ਚਾਚਾ ਆਪ ਵੀ ਬਚ ਕੇ ਰਹਿਣਾ ਪਊ ਮੈਨੂੰ ਲੱਗਦਾ ਲੜਾਈ ਨੂੰ ਪਿੰਡ ਦੇ ਵਿੱਚ ਇੱਕ ਨੰਬਰ ਨੇ ਅਈਆਂ ਜੇ ਬੰਦੇ ਤੋਂ ਬਚ ਕੇ ਰਹਿਣਾ ਚਾਹੀਦਾ ਪਾਸਾ ਵੱਟ ਲਓ ਭਾਈ ਇਹ ਗੱਲ ਚੱਲ ਮੈਨੂੰ ਜੱਗੇ ਚਾਚੇ ਨੇ ਵੀ ਸਮਝਾਈ ਤੀ ਲੜਾਈ ਦੇ ਵਿੱਚ ਕੋਈ ਫਾਇਦਾ ਨਹੀਂ ਨੁਕਸਾਨ ਹੋਊਗਾ ਗੱਲ ਤਾਂ ਸਹੀ ਹੈ ਚਾਚਾ ਤੇਰੀ ਮੈਂ ਹੁਣ ਉਹਦਾ ਤਾਂ ਬਚ ਕੇ ਰਹੂੰਗਾ ਗੱਲ ਛੋਟੀ ਜੀ ਆ ਪਰ ਵੱਢਿਆ ਜਾਂਦਾ ਬੰਦਾ ਹਰਖ ਦੇ ਵਿੱਚ ਪਰ ਉਹਦਾ ਕੋਈ ਫਾਇਦਾ ਨਹੀਂ ਹੋਣਾ ਹੈ ਨਾ ਨੁਕਸਾਨ ਹੋ ਜੂ ਬਹੁਤ ਵੱਡਾ ਚਾ ਠੀਕ ਹੈ ਚਾਚਾ ਡਾਕਟਰ ਸਾਹਿਬ ਆਓ ਜੀ ਕੀ ਹਾਲ ਹੈ ਵਧੀਆ ਜੀ ਵਧੀਆ ਵਧੀਆ ਵੀਰੇ ਵਧੀਆ ਜੀ ਵਧੀਆ ਠੀਕ ਠਾਕ ਕਿਵੇਂ ਠੀਕ ਠਾਕ ਜੀ ਇਹ ਥੋੜ੍ਹਾ ਜਿਹਾ ਗਲਾ ਜਿਹਾ ਖਰਾਬ ਹੈ ਅੱਛਾ ਖਾਂਸੀ ਸੁੱਕੀ ਜੀ ਸੁੱਕੀ ਜੀ ਹਾਂਜੀ ਕੋ ਖਾਣ ਖੂਨ ਕਰਕੇ ਹੋ ਗਿਆ ਕੁਛ ਥੋੜ੍ਹਾ ਜਿਹਾ ਅੱਜ ਕੱਲ੍ਹ ਬਾਰਸੀ ਦਾ ਮੌਸਮ ਹੁੰਦਾ ਪੀਣ ਵਾਲੀ ਦੇ ਦਿੰਦੇ ਕਿ ਦੇ ਦਿਓ ਜੀ ਹਾਂ ਕੋਈ ਮੈਂ ਵਧੀਆ ਹੀ ਦੇ ਦਿੰਦਾ ਹਾਂ ਲੈ ਇਹ ਕਿਵੇਂ ਲੈਣੀ ਜੀ ਇਹਦੇ ਦੋ ਦੋ ਚਮਚੇ ਲੈਣੇ ਨੇ ਦੱਸਿਆ ਨੀ ਚੁੱਪ ਕਰਕੇ ਆ ਕੇ ਬਸ ਉਹ ਅੰਦਰ ਬੈਠ ਗਿਆ ਯਾਰ ਕੋਈ ਗੱਲ ਹੈ
जगे कोई गल नी अपनी न्याणे ने अपनी तीन पीढ़िया तो यार कोई गल नी अपा ने कद फर्क नहीं पे अपा भी खेती कर दी ਉਹ ਆਪਣਾ ਗਵੰਡੀ ਹੈ ਮੁੰਡਾ ਉਹ ਬਿੰਦਰ ਅੱਛਾ ਬਿੰਦਰ ਉਹ ਹਾਂ ਉਹਨੂੰ ਸਭ ਨੂੰ ਥੋੜੀ ਜਿਹੀ ਆਦਤ ਹੈ ਇਹ ਚੁਗਲੀ ਜੇ ਪਈ ਇਹ ਸੁੱਖ ਨੂੰ ਮਿਲਦਾ ਉਹ ਫਿਰ ਮੈਨੂੰ ਲੱਗਦਾ ਇਹਨੂੰ ਕਿਤੇ ਵਾਣਾ ਮੋਟਾ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਹੁੰਦਾ ਕੰਮ ਚੱਲਦਾ ਵਿੱਚ ਵਾਣਾ ਮੋਟਾ ਢੋ ਚਰੜਾਉਂਦੀ ਹੁੰਦੇ ਨੇ ਹਨਾ ਚਲੋ ਉਹਨੂੰ ਸਮਝਾ ਕੇ ਰੱਖਾਂ ਹਾਂ ਉਹ ਇਹਨੂੰ ਸਾਰੇ ਨੂੰ ਵਾਣਾ ਮੋਟਾ ਕਰੀ ਜਾਂਦਾ ਮੈਂ ਇਹਨੂੰ ਕਿਹਾ ਵੀ ਦੀ ਸੁੱਖ ਨੂੰ ਇਹ ਵੀ ਆਪਣੇ ਵਾਲਾ ਵੀ ਥੋੜਾ ਸਾਡੇ ਵਾਲਾ ਵੀ ਜਿੱਦਣਾ ਕਾਲਜ ਜਾਣ ਲੱਗੇ ਨਾ ਇਹ ਵੀ ਮਾਰਦਾ ਬੜਾ ਕੀ ਥੋੜੀ ਜੀ ਹਵਾ ਜੀ ਆ ਗਈ ਇਹਦੇ ਚ ਕਦੇ ਬੁਲਟ ਲੈ ਕੇ ਜਾਊ ਦੇਖਿਆ ਮੈਂ ਕਦੇ ਗੱਡੀ ਲੈ ਕੇ ਜਾਊ ਦੇਖਿਆ ਜੀ ਕੱਲ ਉਸੇ ਟੋਬੇ ਤੇ ਵੀ ਅੱਛਾ ਜੀ ਥੋੜਾ ਕਿਸੇ ਨਾਲ ਤੂੰ ਤੂੰ ਮੈਂ ਹੋ ਗਿਆ ਉੱਥੇ ਪੇਠੇ ਨਾਲ ਅੱਛਾ ਕੋਈ ਮਾੜੀ ਮੋਟੀ ਹੋ ਗਣੀ ਗੱਲ ਫਿਰ ਮੈਂ ਅਸੀਂ ਸਾਨੂੰ ਪਤਾ ਲੱਗਿਆ ਵੀ ਫਿਰ ਉੱਥੇ ਲਿਆਂਦਾ ਸੀ ਨੇ ਯਾਰ ਉਹਨੂੰ ਹੋਰ ਆਪਾਂ ਕੋਈ ਨਹੀਂ ਇਹਨਾਂ ਨੂੰ ਬਿਠਾ ਕੇ ਜਵਾਕਾਂ ਦਾ ਕੋਈ ਸਮਝਾਓ ਐ ਮਾੜੀ ਮੋਟੀ ਗੱਲਾਂ ਵਿੱਚ ਫਰਕ ਪੈ ਜਾਂਦਾ ਨਾਲੇ ਕੱਲ ਨੂੰ ਇਕੱਠੇ ਰਹਿਣਾ ਯਾਰ ਇਕੱਠੇ ਰਹਿਣਾ ਹੁਣ ਤੱਕ ਆਪਾਂ ਇਕੱਠੇ ਰਹਾਂ ਹੁਣ ਤੱਕ ਆਪਾਂ ਇਕੱਠੇ ਰਹਿਣਾ ਹੈ ਨਾ ਦਾਦੇ ਦਾਦੇ ਪੜਦਾਦੇ ਜ਼ਮੀਨ ਪਾਉਂਦੇ ਆਏ ਨੇ ਇਕੱਠੀ ਤੇ ਅੱਜ ਤੱਕ ਫਰਕ ਹੀ ਨਹੀਂ ਪਿਆ ਕੋਈ ਬਿਲਕੁਲ ਜੀ ਬਿਲਕੁਲ ਕੋਈ ਨਹੀਂ ਮੈਂ ਉਹਨੂੰ ਬੁਲਾ ਕੇ ਤੁਸੀਂ ਬਣਾ ਤੁਸੀਂ ਵੀ ਸਮਝਾਓ ਵੈਸੇ ਮੈਂ ਵੀ ਸਮਝਾਉਂਗਾ ਹੁਣ ਤਾਂ ਮੈਂ ਕੱਲ ਗਿਆ ਫਰਾ ਪੜਦਾ ਦਿੱਤ ਵਾਗੇ ਦੇ ਅੱਛਾ ਹਾਂ ਤੁਹਾਨੂੰ ਦੱਸਤੀ ਦੀ ਗੱਲ ਅੱਛਾ ਠੀਕ ਹੈ ਜੀ ਡਾਕਟਰ ਸਾਹਿਬ ਹੋ ਚੱਲਦੇ ਅੱਛਾ ਵੀਰੇ ਓਕੇ ਕੋਈ ਨਹੀਂ ਮੈਂ ਸਮਝਾ ਦੂੰ ਉਹਨਾਂ ਨੂੰ ਜਵਾਕਾਂ ਨੂੰ ਹਾਂ ਓਕੇ ਜੀ ਹਾਂ ਹਾਂ ਠੀਕ ਹੈ ਵੀਰੇ ਓਕੇ ਓਕੇ ਹਾਂ ਬਾਈ ਕੀ ਬੋਲਦਾ ਸੀ ਕੱਲ ਤੂੰ ਪ੍ਰੋਪਰ ਏ ਹੋ ਬਾਈ ਕਿਉਂ ਗਾਲਾਂ ਤੂੰ ਗੱਡੀਆਂ 'ਚ ਫੋਨ ਤੇ ਯਾਰ ਗਾਲਾਂ ਕਿ ਨਿਕਲੀਆਂ ਤੇ ਠੰਡਾ ਰਹਿ ਤੂੰ ਮੈਂ ਤਾਂ ਠੰਡਾ ਹੀ ਹਾਂ ਗੁੱਸੇ 'ਚ ਗਾਲਾਂ ਨਿਕਲ ਜਾਂਦੀਆਂ ਨੇ 100 ਗੱਲਬਾਤ ਹੋ ਜਾਂਦੀ ਆ ਐਂ ਥੋੜੀ ਜਿਹੀ ਗੱਲ ਪੈਣ ਆ ਕੇ ਬਾਈ ਗਾਲਾਂ ਦਾ ਫਿਰ ਤੂੰ ਕੱਢੀ ਸੀ ਯਾਰ ਪਹਿਲ ਹਾਂ ਤੈਨੂੰ ਮੈਂ ਗੱਲ ਸਮਝਾਉਣਾ ਹਾਂ ਪਾਣੀ ਦੇ ਬਾਰੀ ਤੁਸੀਂ ਵੱਡੀ ਦੀ ਗਲਤੀ ਤਾਂ ਤੁਹਾਡੀ ਦੀ ਮੈਂ ਫਿਰ ਵੀ ਹੁਣ ਮੈਂ ਠੰਡੇ ਸੁਭਾਅ ਨਾਲ ਕਹਿੰਦਾ ਚੱਲ ਜਿਹੜੀ ਮੈਂ ਤੈਨੂੰ ਗਾਲਾਂ ਕੱਢੀਆਂ ਉਹਦੀ ਮਾਫੀ ਮੰਗਦਾ ਉਹ ਚੱਲ ਬਾਈ ਕੋਈ ਨਾ ਗਲਤੀ ਤਾਂ ਮੇਰੀ ਵੀ ਸੀ ਮੇਰੇ ਲੱਗਦਾ ਬਿੰਦਰ ਆ ਕੇ ਗਿਆ ਸੀ ਯਾਰ ਉਹ ਲਾ ਕੇ ਗਿਆ ਸੀ ਮੇਰੇ ਲਵੇ ਚੁਗਲੀ ਉਹ ਬਿੰਦਰ ਤਾਂ ਮੇਰੇ ਲਵੇ ਵੀ ਆਇਆ ਸੀ ਕਹਿੰਦਾ ਤੁਹਾਡਾ ਪਾਣੀ ਵੱਢ ਲੈਂਦੇ ਨੇ ਕਹਿੰਦਾ ਦੇਖ ਲਾਂਗੇ ਕੋਈ ਨਹੀਂ ਬਾਬਾ ਚੱਕ ਲਾਂਗੇ ਫਟੇੜੀ ਕਾ ਬਈ ਚਲ ਕੋਈ ਨਹੀਂ ਦੇਖ ਲਾਂਗੇ ਆਹੇ ਜੀ ਬਿੰਦਰ ਵਰਗੇ ਲੋਕ ਹੁੰਦੇ ਨੇ ਜਿਹੜੇ ਲੋਕਾਂ 'ਚ ਪਵਾੜ ਪਵਾ ਦਿੰਦੇ ਨੇ ਆਹੋ ਚੱਲ ਬਈ ਮੰਨਦਾ ਮੈਂ ਹੁਣ ਦੇਖ ਲਾ ਜੇ ਮੈਂ ਤੇਰੇ ਨਾਲ ਲੜ ਪੈਂਦਾ ਤੇ ਮੈਂ ਤੇਰੇ ਕੁਝ ਮਾਰਦਾ ਹੁਣ ਚੱਕ ਕੇ ਤੇਰਾ ਤਾਂ ਸਿਰ ਪਾੜ ਜਾਂਦਾ ਇੱਕ ਅੱਧੇ ਨੂੰ ਆਪਣੇ 'ਚ ਜੇਲ੍ਹ ਹੋ ਜਾਂਦੀ ਇਹ ਗੱਲ ਮੈਨੂੰ ਕੱਲ ਫਿਰ ਜੱਗੇ ਚਾਚੇ ਨੇ ਸਮਝਾਈ ਕਹਿੰਦਾ ਬਿੰਦਰ ਦਾ ਇਹੋ ਜਿਹਾ ਬੰਦਾ ਕਹਿੰਦਾ ਲੋਕਾਂ ਦੀ ਚੁਗਲੀਆਂ ਲਾਉਂਦਾ ਰਹਿੰਦਾ ਅੱਛਾ ਆਪਣੇ ਦਾਦੇ ਪੜਦਾਦੇ ਯਾਰ ਰਲ ਮਿਲ ਕੇ ਰਹੇ ਨੇ ਇਕੱਠੀ ਕੀਤੀ ਕਰੀ ਹੈਗੀ ਹੋਰ ਬਈ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਇਹ ਜੇ ਚੁਗਲ ਖੋਰ ਬੰਦਿਆਂ ਦੀ ਆਪਾਂ ਨੂੰ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਨਹੀਂ ਫਿੱਕ ਪਵਾਉਂਦੇ ਰਹਿੰਦੇ ਨੇ ਯਾਰ ਹੋਰ ਚੱਲ ਛੱਡ ਭੁੱਲਾਂ ਚੁੱਕਾਂ ਮਾਫ਼ ਕਰ ਯਾਰ ਨਾਲੇ ਮੇਰ ਹੁਣ ਤਾਂ ਨਹੀਂ ਲੜਦਾ ਲੜਨਾ ਦੇ ਬਾਰੇ ਦੇਖ ਲੈ ਲੜਨਾ ਦੇਖ ਲੈ ਆ ਜਾ ਫਿਰ ਆ ਜਾ ਹਾਂਜੀ ਫਿਰ ਤੁਹਾਨੂੰ ਕਿੱਦਾਂ ਲੱਗੀ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ ਅਤੇ ਬਾਕੀ ਤੁਸੀਂ ਤਰਨਬਾਈ ਤੋਂ ਪੁੱਛ ਸਕਦੇ ਹੋ ਕੀ ਹਾਲ ਹੋਇਆ ਪਿਆ ਸਾਡਾ ਬਈ ਗਰਮੀ ਬਹੁਤ ਆ ਸਪੋਰਟ ਕਰਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਸ਼ੇਅਰ ਕਰੋ ਅਸੀਂ ਇੰਨੇ ਸੋਹਣੇ ਸੋਹਣੇ ਕਨਸੈਪਟ ਬਣਾ ਕੇ ਪਾਤੇ ਪਰ ਵਿਊ ਬਹੁਤ ਘੱਟ ਪੈ ਰਹੇ ਨੇ ਤੁਸੀਂ ਇਸ ਵੀਡੀਓ ਨੂੰ ਘੱਟੋ ਘੱਟ 2000 ਵਿਊ ਤਾਂ ਪਵਾਈ ਦਿਓਗੇ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਧੰਨਵਾਦ ਤੁਹਾਡੇ ਵਾਸਤੇ ਹੋਰ ਇੱਦਾਂ ਹੀ ਵੀਡੀਓਆਂ ਲੈ ਕੇ ਹਾਜ਼ਰ ਹੋਵਾਂਗੇ।